ਮਿੰਟ ਚ ਸਿਰਫ ਬਾਈ ਨਦੀਮ ਨੇ ਮੈਨੂੰ ਆਖਿਆ ਸੀ ਤਕਰੀਰ ਸੁਣਾਓ ਨਾ ਸੁਣਾਓ, ਇਹ ਵਾਕਿਆ ਜ਼ਰੂਰ ਸੁਣਾਇਆ ਜੇ, ਬੜਾ ਮਸ਼ਹੂਰ ਮਰੂਫ ਵਾਕਿਆ ਤੁਹਾਡੇ ਮੋਬਾਈਲਾਂ ਚ ਜ਼ਰੂਰ ਹੋਵੇਗਾ। ਬੇਸ਼ੁਮਾਰ ਮਰਤਬਾ ਮੈਂ ਆਪਣੀ ਜ਼ਿੰਦਗੀ ਚ ਸੁਣਾ ਚੁੱਕਿਆ, ਹਜ਼ਰਤ ਦਾਇਆ ਕਲਬੀ ਦਾ ਵਾਕਿਆ ਸੁਣ ਲਓ। ਇਮਾਮ ਦਾਰਮੀ ਰਹਿਮਤੁਲਾਹ ਅਲੈਹ ਨੇ ਸੁਨਨ ਦਾਰਮੀ ਚ ਹਦੀਸ ਪਾਕ ਲਿਖੀ, ਪਹਿਲੇ ਸਫ਼ੇ ਤੇ ਪਹਿਲੀ ਹਦੀਸ ਪਾਕ। ਇਮਾਮ ਦਾਰਮੀ ਨੇ ਨਾਮ ਨਹੀਂ ਲਿਖਿਆ, ਉਲਾਮਾ ਨਾਮ ਲਿਖ ਕੇ ਬਿਆਨ ਫਰਮਾਉਂਦੇ ਨੇ, ਮੈਂ ਉਲਾਮਾ ਨੂੰ ਸਨਦ ਜਾਣ ਕੇ ਵਾਕਿਆ ਬਿਆਨ ਕਰ ਰਿਹਾ। ਕਮਲੀ ਵਾਲੇ ਅਕਾ ਅਲੈਹਿਸ ਸਲਾਮ ਇੱਕ ਦਿਨ ਗਲੀ ਵਿੱਚ ਜਾ ਰਹੇ ਤੇ ਸਾਹਮਣੇ ਸੋਹਣਾ ਜਿਹਾ ਨੌਜਵਾਨ, ਏਡਾ ਸੋਹਣਾ ਕਿ ਮੇਰੇ ਨਬੀ ਨੂੰ ਸੋਹਣਾ ਲੱਗਾ। ਤੂੰ ਕਿੱਡਾ ਕੁ ਸੋਹਣਾ ਹੋਵੇਗਾ ਉਹ ਜਿਹੜਾ ਹੁਸੈਨ ਦੇ ਨਾਨੇ ਨੂੰ ਸੋਹਣਾ ਲੱਗਾ ਹੋਵੇਗਾ। ਮੇਰੇ ਅਕਾ ਅਲੈਹਿਸ ਸਲਾਮ ਉਹਨੂੰ ਵੇਖਿਆ ਨਾ, ਏਡਾ ਸੋਹਣਾ ਕਿ ਸ਼ੇਖ ਮੁਹੱਕਕ ਫਰਮਾਉਂਦੇ ਨੇ ਕਿ ਉਹਦੇ ਇਲਾਕੇ ਤੇ ਕਬੀਲੇ ਦੀਆਂ ਔਰਤਾਂ ਦਰਵਾਜ਼ਿਆਂ ਪਿੱਛੇ ਛੁਪ ਕੇ ਉਹਦੇ ਰਸਤੇ ਉਡੀਕਦੀਆਂ ਸਨ, ਕਦੋਂ ਗੁਜ਼ਰੇ ਤੇ ਉਹਦਾ ਚਿਹਰਾ ਵੇਖਦੀ। ਏਡਾ ਸੋਹਣਾ ਕਿ ਜਿਬਰੀਲ ਨੂੰ ਅੱਲਾਹ ਨੇ ਉਸ ਦਿਨ ਆਵਾਜ਼ ਮਾਰ ਕੇ ਫਰਮਾਇਆ ਕਿ ਅੱਜ ਤੋਂ ਬਾਅਦ ਵਹੀ ਲੈ ਕੇ ਜਦੋਂ ਮੇਰੇ ਯਾਰ ਕੋਲ ਜਾਵੇ ਤੇ ਸ਼ਕਲ ਦਾਹੀਆ ਦੀ ਲੈ ਕੇ ਜਾਵੇ। ਯਾ ਅੱਲਾਹ, ਕਿਉਂ? ਅੱਲਾਹ ਨੇ ਫਰਮਾਇਆ ਮੇਰੇ ਯਾਰ ਨੂੰ ਸੋਹਣਾ ਲੱਗਦਾ ਹੈ ਤੇ ਸਾਨੂੰ ਤੇ ਉਹ ਹੀ ਸੋਹਣਾ ਲੱਗਦਾ ਜਿਹੜਾ ਸਾਡੇ ਯਾਰ ਨੂੰ ਸੋਹਣਾ ਲੱਗਦਾ ਹੈ। ਫਿਰ ਜਿਬਰੀਲ ਅਮੀਨ ਨੇ ਦਾਹੀਆ ਕਲਬੀ ਦੀ ਸ਼ਕਲ ਲੈ ਕੇ ਮੇਰੇ ਨਬੀ ਕੋਲ ਆਉਣਾ। ਰਾਤ ਨੂੰ ਹਜ਼ੂਰ ਨੇ ਸਜਦੇ ਚ ਦੁਆ ਕੀਤੀ ਤੇ ਅਰਜ਼ ਕੀਤੀ, ਯਾ ਅੱਲਾਹ ਇਹਦਾ ਸੋਹਣਾ ਬਣਾਏ ਤੇ ਦੋਜ਼ਖ ਦਾ ਬਾਲਣ ਬਣਾਉਣ ਲਈ ਬਣਾਏ, ਉਹਨੂੰ ਦੋਜ਼ਖ ਚ ਸਾੜਨ ਲਈ ਬਣਾਏ, ਉਹਨੂੰ ਮੁਹੰਮਦ ਦੀ ਗੁਲਾਮੀ ਦੇ, ਮਾਂ ਨੂੰ ਖਿੱਚ ਕੇ ਜੰਨਤ ਦਾ ਵਾਰਸ ਬਣਾ ਦੇ। ਮੁਹੰਮਦ ਜੋ ਕਰ ਦੁਆ ਮੰਗਦੇ ਹੈ ਖੁਦਾ ਸੇ, ਖੁਦਾ ਜਾਣੇ ਕਿਆ ਮੰਗਦੇ ਹੈ। ਕਭੀ ਬੈਠ ਕਰ ਇਲਤਜਾ ਕਰ ਰਹੇ ਹੈ, ਕਭੀ ਹੱਥ ਉੱਚੇ ਉਠਾ ਮੰਗਦੇ ਹੈ। ਔਰ ਆਲਾ ਹਜ਼ਰਤ ਨੇ ਫਰਮਾਇਆ, ਇਜਾਬਤ ਕਾ ਸਿਹਰਾ ਇਨਾਇਤ ਕਾ ਜੋੜਾ, ਦੁਲਹਨ ਬਣ ਕੇ ਨਿਕਲੀ ਦੁਆਏ ਮੁਹੰਮਦ। ਮੇਰੇ ਨਬੀ ਦੀ ਦੁਆ ਦੀ ਰਾਤ ਵੇਲੇ ਕੀਤੀ, ਸਿੱਧੀ ਜਾ ਕੇ ਦਾਈਆ ਕਲਬੀ ਦੇ ਕਲੇਜੇ ਚ ਗਲੀ ਤੇ ਦਾਈਆ ਸਵੇਰੇ ਉੱਠ ਕੇ ਮੇਰੇ ਨਬੀ ਦੇ ਕਦਮਾਂ ਚ ਬੈਠਾ ਹੈ ਤੇ ਦਾਈਆ ਰੋ ਰੋ ਕੇ ਕਹਿ ਰਹੇ ਨੇ, ਸੋਹਣਿਆ ਉਹ ਪੈਗਾਮ ਸੁਣਾ ਜਿਹੜਾ ਰੱਬ ਨੇ ਦੇ ਕੇ ਭੇਜਿਆ। ਮੇਰੇ ਅਕਾ ਅਲੈਹਿਸ ਸਲਾਤੁ ਵਸਸਲਾਮ ਨੇ ਫਰਮਾਇਆ ਕਿ ਮੈਨੂੰ ਖੁਦਾ ਨੇ ਰਸੂਲ ਬਣਾ ਕੇ ਭੇਜਿਆ ਹੈ, ਉਹ ਹੀ ਵਾਹਦਹੂ ਲਾ ਸ਼ਰੀਕ ਖੁਦਾ ਦੀ ਤੋਹੀਦ ਤੇ ਆਪਣੀ ਰਿਸਾਲਤ ਸੁਣਾਈ। ਦਾਈਆ ਰੋ ਕੇ ਕਹਿਣ ਲੱਗੇ, ਸੋਹਣਿਆ ਕਲਮਾ ਤੇ ਪੜ ਲਵਾਂ ਪਰ ਗੁਨਾਹ ਨੇ ਕੀਤੇ ਤੇਰੇ ਰੱਬ ਨੇ ਮਾਫ਼ੀ ਨਹੀਂ ਦੇਣੀ। ਹਜ਼ੂਰ ਅਲੈਹਿਸ ਸਲਾਤੁ ਵਸਸਲਾਮ ਨੇ ਇਰਸ਼ਾਦ ਫਰਮਾਇਆ, ਤੂੰ ਕਲਮਾ ਪੜ, ਮੇਰਾ ਰੱਬ ਨਾਲ ਐਗਰੀਮੈਂਟ ਜਿਹੜਾ ਮੇਰਾ ਹੋ ਜਾਏਗਾ, ਰੱਬ ਉਹਨੂੰ ਕੁਝ ਨਹੀਂ ਕਵੇਗਾ। ਦਾਈਆ ਕਲਬੀ ਕਲਮਾ ਪੜ ਲਿਆ, ਮੁੜ ਫਿਰ ਰੋਈ ਜਾ ਰਹੇ, ਫਰਮਾ ਹੁਣ ਕਿਉਂ ਰੋਣਾ? ਅਰਜ਼ ਕੀਤੀ, ਯਾ ਰਸੂਲ ਅੱਲਾਹ ਇੱਕ ਗੁਨਾਹ ਜਿਹਦਾ ਯਾਦ ਹੈ ਤੇਰੇ ਰੱਬ ਨੇ ਸਾਰੇ ਮਾਫ਼ ਕਰਨੇ, ਉਹ ਨਹੀਂ ਮਾਫ਼ ਕਰਨਾ। ਫਰਮਾ ਗੁਨਾਹ ਸੁਣਾ। ਅਰਜ਼ ਕੀਤੀ, ਯਾ ਰਸੂਲ ਅੱਲਾਹ ਅਸੀਂ ਕਬੀਲੇ ਵਾਲੇ ਪੁੱਤਰਾਂ ਨੂੰ ਚੰਗਾ ਸਮਝਨੇ ਆ, ਧੀਆਂ ਨੂੰ ਚੰਗਾ ਨਹੀਂ ਸਮਝਦੇ। ਬੇਟੀ ਪੈਦਾ ਹੋਵੇ ਤੇ ਜ਼ਿੰਦਾ ਦਫ਼ਨ ਕਰ ਦਿੰਦੇ ਆ, ਮੈਂ ਆਪਣੇ ਕਬੀਲੇ ਦਾ ਸਰਦਾਰ ਹਾਂ, 70 ਬੱਚੀਆਂ ਕਬੀਲੇ ਦੀ ਆਪਣੇ ਹੱਥੀਂ ਦਫ਼ਨ ਕਰ ਬੈਠਾ ਵਾਂ। ਅੱਲਾਹ ਨੇ ਕੁਰਾਨ ਚ ਫਰਮਾਇਆ, ਵਾ ਇਜ਼ਲ ਮਉਊਦਤੁ ਸੁਕਿਲਤ ਬਿਅਯਦਮ ਬਿਨ ਕੁਤਿਲਤ। ਅੱਲਾਹ ਫਰਮਾਉਂਦਾ, ਕਿਆਮਤ ਨੂੰ ਬੇਟੀਆਂ ਬਾਪ ਦਾ ਗਿਰਬਾਨ ਪਕੜ ਕੇ ਪੁੱਛਣਗੇ, ਆਪਾ ਮੈਨੂੰ ਕਿਉਂ ਮਾਰਿਆ, ਮੇਰਾ ਕਸੂਰ ਕੀ ਸੀ? ਦਾਈਆ ਕਲਬੀ ਰੋ ਰਹੇ, ਮੇਰੇ ਹਜ਼ੂਰ ਵੀ ਰੋ ਪਏ ਤੇ ਜਬਰੀਲ ਆ ਕੇ ਅਰਜ਼ ਕੀਤੀ, ਯਾ ਰਸੂਲ ਅੱਲਾਹ, ਅੱਲਾਹ ਕਹਿੰਦਾ ਕਿ ਪਿਛਲਿਆਂ ਦੀ ਮਾਫ਼ੀ ਆ ਤੇ ਅੱਗੋਂ ਨਾ ਕਰੀ। ਦਾਈਆ ਫਿਰ ਰੋਈ ਜਾ ਕੇ ਫਰਮਾ, ਹੁਣ ਕਿਉਂ ਰੋਣਾ? ਅਰਜ਼ ਕੀਤੀ, ਸੋਹਣਿਆ ਵੀ ਗੁਨਾਹ ਦਾ ਮਾਫ਼ ਕਰੇ ਪਰ ਇੱਕ ਗੁਨਾਹ ਜਿਹਦਾ ਯਾਦ ਹੈ ਤੇਰੇ ਅੱਲਾਹ ਨੇ ਮਾਫ਼ੀ ਨਹੀਂ ਦੇਣੀ। ਫਰਮਾਇਆ ਗੁਨਾਹ ਸੁਣਾਓ। ਅਰਜ਼ ਕੀਤੀ, ਸੋਹਣਿਆ ਮੇਰੇ ਘਰ ਬੱਚੇ ਦੀ ਵਿਲਾਦਤ ਦਾ ਵੇਲਾ ਸੀ ਤੇ ਮੈਂ ਦੂਰ ਕਿਸੇ ਤਜਾਰਤ ਦੇ ਸਫ਼ਰ ਲਈ ਕਈ ਸਾਲ ਵਾਸਤੇ ਜਾ ਰਿਹਾ ਮੁਲਕ ਵਿੱਚ। ਆਪਣੀ ਬੀਵੀ ਨੂੰ ਕਿਹਾ ਕਿ ਪੁੱਤਰ ਹੋਇਆ ਤੇ ਪਾਲ ਲਵੀ, ਬੇਟੀ ਹੋਈ ਤੇ ਜ਼ਿੰਦਾ ਦਫ਼ਨ ਕਰਾ ਦੇ। ਯਾ ਰਸੂਲ ਅੱਲਾਹ, ਮੈਂ ਚਲਾ ਗਿਆ ਕਈ ਸਾਲ ਦੇ ਬਾਅਦ ਆ ਕੇ ਜਦੋਂ ਮੈਂ ਦਰਵਾਜ਼ਾ ਖੜਕਾਇਆ ਤੇ ਅੰਦਰ ਛੋਟੀ ਜਿਹੀ ਬੱਚੀ ਦੀ ਆਵਾਜ਼ ਆਈ, ਕੌਣ ਹੈ? ਇੱਕ ਸੋਹਣੀ ਜਿਹੀ ਬੇਟੀ ਆ ਕੇ ਦਰਵਾਜ਼ਾ ਖੁੱਲਿਆ ਤੇ ਮੈਨੂੰ ਪੁੱਛਦੀ, ਕੌਣ? ਤੇ ਮੈਂ ਬੱਚੀ ਨੂੰ ਪੁੱਛਣਾ, ਤੂੰ ਕੌਣ? ਧੀਆਂ ਨੂੰ ਪਿਓਵਾਂ ਤੇ ਬੜੇ ਮਾਣ ਹੁੰਦੇ। ਬੱਚੀ ਬੋਲ ਕੇ ਕਹਿਣ ਲੱਗੀ, ਤੈਨੂੰ ਨਹੀਂ ਪਤਾ ਮੈਂ ਘਰ ਦੇ ਮਾਲਕ ਦੀ ਧੀ ਹਾਂ। ਅਰਜ਼ ਕੀਤੀ, ਯਾ ਰਸੂਲ ਅੱਲਾਹ, ਮੇਰੇ ਲਬਾਂ ਚੋਂ ਨਿਕਲ ਗਿਆ ਜੇ ਤੂੰ ਮਾਲਕ ਦੀ ਧੀ ਹੈ ਤੇ ਮਾਲਕ ਤੇ ਮੈਂ ਵਾਂ। ਅਰਜ਼ ਕੀਤੀ, ਕਮਲੀ ਵਾਲਿਆ, ਮੈਂ ਲਾਇਆ ਗਿਆ, ਬੱਚੀ ਨੇ ਮੇਰੀਆਂ ਲੱਤਾਂ ਨੂੰ ਜੱਫੋ ਮਾਰ ਲਿਆ। ਬੱਚੀ ਰੋ ਕੇ ਕਹਿਣ ਲੱਗੀ, ਵੇ ਬਾਬਾ ਕਿੱਥੇ ਟੁਰ ਗਿਆ ਸੈਂ? ਵੇ ਬਾਬਾ, ਮੈਂ ਦਰਵਾਜ਼ੇ ਤੇ ਖਲੋ ਕੇ ਆਵਾਜ਼ਾਂ ਮਾਰਦੀ ਰਹੀ ਆ। ਅਰਜ਼ ਕੀਤੀ, ਕਮਲੀ ਵਾਲਿਆ, ਬੱਚੀ ਰੋਣ ਲੱਗ ਪਈ ਤੇ ਕਹਿਣ ਲੱਗੀ, ਵੇ ਬਾਬਾ ਕਿੱਥੇ ਟੁਰ ਗਿਆ ਸੈਂ? ਮੈਂ ਤੇਰੀਆਂ ਰਵਾਂ ਵੇਖਦੀ ਰਹੀ ਆ। ਅਰਜ਼ ਕੀਤੀ, ਕਮਲੀ ਵਾਲਿਆ, ਮੈਂ ਬੱਚੀ ਨੂੰ ਧੱਕਾ ਮਾਰਿਆ, ਆਪਣੀ ਬੀਵੀ ਨੂੰ ਪੁੱਛਿਆ, ਕੌਣ ਹੈ? ਮੇਰੀ ਬੀਵੀ ਨੇ ਅੱਖ ਜੋੜ ਲਈ, ਕਹਿਣ ਲੱਗੀ, ਵੇ ਦਾਈਆ ਮਰੀ ਨਾ,
ਵਦਾਇਆ ਤੇਰੀ ਬੇਟੀ ਏ ਆਪਣੀ ਮਾਂ ਦੀ ਜਾਣੇ ਅਰਜ ਕੀਤੀ ਸੋਹਣਿਆ ਬੇਟੀ ਏਡੀ ਪਿਆਰੀ ਏ ਮੇਰੇ ਖੂਨ ਨੇ ਖੌਲਾ ਮਾਰਿਆ ਦਿਲ ਕਰਦਾ ਬੇਟੀ ਨੂੰ ਸੀਨੇ ਨਾਲ ਲਾ ਲਵਾਂ ਪਰ ਖਿਆਲ ਆਇਆ ਲੋਕਾਂ ਨੇ ਆਖਣਾ ਏ ਸਾਡੀਆਂ ਦਫਨ ਕਰਦਾ ਰਿਹਾ ਏ ਆਪਣੀ ਨੂੰ ਸੀਨੇ ਨਾਲ ਲਾ ਕੇ ਰੱਖਿਆ ਈ ਅਰਜ ਕੀਤੀ ਕੰਨੀ ਵਾਲਿਆ ਮੈਂ ਆਪਣੀ ਬੀਵੀ ਨੂੰ ਆਖਿਆ ਮੈਨੂੰ ਦਫਨ ਕਰਕੇ ਆਵਾਂਗਾ ਮੇਰੀ ਬੀਵੀ ਨੇ ਮੇਰੇ ਕਦਮ ਫੜ ਲਏ ਤੇ ਰੋ ਕੇ ਕਹਿਣ ਲੱਗੀ ਵੇਦਾ ਯਾ ਮਰੀਨਾ ਵਧਾਈਆਂ ਆਪਣੀ ਮਾਂ ਦੀ ਜਾਣੇ ਵਧਾਈਆਂ ਸਾਰੀ ਉਮਰ ਨੌਕਰੀ ਦੇਵਾਂਗੀ ਵਧਾਈਆਂ ਮਰੀਨਾ ਅਰਜ ਕੀਤੀ ਕਮਲੀ ਵਾਲਿਆ ਦਰਸ਼ਨ ਹੀ ਆਇਆ ਮੈਂ ਆਪਣੀ ਬੇਟੀ ਨੂੰ ਲੈ ਕੇ ਜੰਗਲ ਵੱਲ ਜਾ ਰਿਹਾ ਰਸਤੇ 'ਚ ਬੇਟੀ ਮੇਰਾ ਮੂੰਹ ਚੁੰਮਦੀ ਹੈ ਬੱਚੀ ਮੈਨੂੰ ਸੀਨੇ ਨਾਲ ਲਾਉਂਦੀ ਹੈ ਬੱਚੀ ਕਹਿੰਦੀ ਹੈ ਬਾਬਾ ਕਿਤੇ ਟੁਰ ਗਿਆ ਸੈ ਮੈਂ ਦਰਵਾਜ਼ੇ 'ਚ ਖਲੋ ਕੇ ਤੇਰੀਆਂ ਰਾਵਾਂ ਵੇਖਦੀ ਰਹੀ ਹਾਂ ਤੇ ਬਾਬਾ ਆਵਾਜ਼ਾਂ ਮਾਰਦੀ ਰਹੀ ਹਾਂ ਅਰਜ਼ ਕੀਤੀ ਕਮਲੀ ਵਾਲਿਆ ਮੈਂ ਬੋਲਦਾ ਹੀ ਨਹੀਂ ਬੱਚੀ ਮੇਰਾ ਮੂੰਹ ਚੁੰਮਦੀ ਹੈ ਨਾਲੇ ਕਹਿੰਦੀ ਹੈ ਬਾਬਾ ਜਦੋਂ ਲੋਕਾਂ ਦੇ ਪਿਓ ਆਪਣੇ ਪੁੱਤਰਾਂ ਨਾਲ ਪਿਆਰ ਕਰਦੇ ਰਹੇ ਨੀ ਮੈਂ ਤੈਨੂੰ ਬੜਾ ਯਾਦ ਕਰਦੀ ਰਹੀ ਹਾਂ ਅਰਜ ਕਰਦੀ ਹੈ ਬਾਬਾ ਮੈਨੂੰ ਨਾਨਕੇ ਲੈ ਕੇ ਜਾਏਗਾ ਮੈਨੂੰ ਖਿਲੋਣੇ ਲੈ ਕੇ ਦੇਣ ਲਗਾਈ ਅਰਜ ਕੀਤੀ ਕਮਲੀ ਵਾਲਿਆ ਮੈਂ ਬੋਲਦਾ ਹੀ ਨਹੀਂ ਜੰਗਲ ਜਾ ਕੇ ਮੈਂ ਬੱਚੀ ਨੂੰ ਧੁੱਪੇ ਬਿਠਾ ਦਿੱਤਾ ਆਪ ਮੈਂ ਬੱਚੀ ਦੀ ਕਬਰ ਪਿਆ ਖੋਦਣਾ ਬੱਚੀ ਆ ਕੇ ਆਪਣੇ ਦੁਪੱਟੇ ਨਾਲ ਮੇਰਾ ਪਸੀਨਾ ਸਾਫ ਕਰਦੀ ਹੈ ਨਾਲੇ ਮੈਨੂੰ ਪਾਣੀ ਪਿਲਾਉਂਦੀ ਹੈ ਨੌਜਵਾਨੋ ਅਰਜ਼ ਕੀਤੀ ਕਮਲੀ ਵਾਲਿਆ ਮੈਂ ਬੱਚੀ ਦੀ ਕਬਰ ਖੋਦਦਾ ਰਿਹਾ ਬੱਚੀ ਕਹਿੰਦੀ ਹੈ ਵੇ ਬਾਬਾ ਵੇ ਆ ਜਾ ਛਾਵੇ ਆ ਜਾਓ ਆ ਜਾ ਘਰ ਚੱਲੀਏ ਬੜੇ ਸਾਲਾਂ ਦਾ ਥੱਕਿਆ ਆਇਆ ਏ ਬਾਬਾ ਬਾਕੀ ਕੰਮ ਕੱਲ ਕਰ ਲਵਾਂਗੇ ਨੌਜਵਾਨੋ ਅੱਜ ਵੀ ਤਜਰਬਾ ਕਰਿਆ ਜੇ ਅੱਧੀ ਰਾਤ ਵੇਲੇ ਬਾਪ ਕੰਮ ਤੋਂ ਆਵੇ ਪੁੱਤਰ ਸੌ ਜਾਂਦੇ ਨੇ ਅੱਜ ਵੀ ਤੀਆਂ ਅੱਧੀ ਰਾਤ ਤੱਕ ਜਾ ਕੇ ਪਿਓਾਂ ਦੀਆਂ ਰਾਂ ਵੇਖਦੀਆਂ ਨੇ ਅੱਜ ਵੀ ਆਪਾਂ ਅੱਧੀ ਰਾਤ ਵੇਲੇ ਦਰਵਾਜ਼ਾ ਖੜਕਾਵੇ ਤੀਆਂ ਕਹਿੰਦੀਆਂ ਬਾਬਾ ਮੈਂ ਵੀ ਜਾਗਨੀ ਹਾਂ ਅੱਜ ਵੀ ਤੀਆਂ ਉੱਠ ਕੇ ਬੂਹੇ ਖੋਲਦੀਆਂ ਨੇ ਅੱਜ ਕਿਤੇ ਕਮਲੀ ਵਾਲਿਆ ਬੱਚੀ ਪਾਣੀ ਪਿਲਾਉਂਦੀ ਏ ਮੈਂ ਕਬਰ ਪਿਆ ਖੋਦਣਾ ਵਾ ਜਿਹੜੇ ਵੇਲੇ ਬੱਚੀ ਦੀ ਕਬਰ ਤਿਆਰ ਹੋ ਗਈ ਬੱਚੀ ਮੇਰੇ ਨੇੜੇ ਆਈ ਮੈਂ ਬੱਚੀ ਨੂੰ ਥੱਕਾ ਮਾਰਿਆ ਕੀਤੀ ਸੋਹਣਿਆ ਬੱਚੀ ਦੀਆਂ ਚੀਖਾਂ ਨਿਕਲ ਗਈਆਂ ਉਹਨੇ ਨਿੱਕੇ ਨਿੱਕੇ ਅੱਖ ਜੋੜ ਲਏ ਧੋ ਕੇ ਕਹਿਣ ਲੱਗੀ ਵੇ ਬਾਬਾ ਵੇ ਮਰੀਨਾ ਮੈਂ ਤੇ ਤੇਰੀਆਂ ਰਾਵਾਂ ਵੇਖਦੀ ਰਹੀ ਹਾਂ ਵੇ ਬਾਬਾ ਮਰੀਨਾ ਮੈਂ ਤੇ ਆਵਾਜ਼ਾਂ ਮਾਰਦੀ ਰਹੀ ਹਾਂ ਮੈਂ ਤੇ ਉਡੀਕਾਂ ਕਰਦੀ ਰਹੀ ਹਾਂ ਅੱਜ ਕੀਤੀ ਸੋਹਣਿਆ ਤਰਸ ਨਹੀਂ ਆਉਂਦਾ ਮੈਂ ਬੱਚੀ ਤੇ ਮਿੱਟੀ ਪਾਉਂਦਾ ਰਿਹਾ ਬੱਚੀ ਰੋਂਦੀ ਨਾਲੇ ਹੱਥ ਜੋੜਦੀ ਏ ਕਹਿੰਦੀ ਏ ਬਾਬਾ ਮਰੀਨਾ ਜੇ ਮੇਰੀ ਸ਼ਕਲ ਚੰਗੀ ਨਹੀਂ ਲੱਗੀ ਬਾਬਾ ਮੈਂ ਸਾਰੀ ਉਮਰ ਸਾਹਮਣੇ ਨਹੀਂ ਆਵਾਂਗੀ ਅੱਜ ਕੀਤੀ ਸੋਹਣਿਆ ਬੱਚੀ ਰੋਂਦੀ ਏ ਨਾਲੇ ਬਾਬਾ ਬਾਬਾ ਕਰਦੀ ਏ ਕਹਿੰਦੀ ਏ ਬਾਬਾ ਮਰੀਨਾ ਮੈਂ ਖਿਲੋਣੇ ਨਹੀਂ ਮੰਗਦੀ ਬਾਬਾ ਨਾਨਕੇ ਵੀ ਲੱਗ ਨਾ ਜਾਓ ਸਾਰੀ ਉਮਰ ਸਾਹਮਣੇ ਨਹੀਂ ਆਵਾਂਗੀ ਤੇਰੀ ਸੂਰਤ ਵੇਖ ਕੇ ਜ਼ਿੰਦਗੀ ਗੁਜ਼ਾਰ ਦੇਵਾਂਗੀ ਅੱਜ ਕੀਤੀ ਕਮਲੀ ਵਾਲਿਆ ਮਿੱਟੀ ਪਾਉਂਦਾ ਰਿਹਾ ਬੱਚੀ ਰੋਂਦੀ ਨਾਲੇ ਬਾਬਾ ਬਾਬਾ ਕਰਦੀ ਏ ਸੋਹਣਿਆ ਮੇਰੀਆਂ ਰਾਤਾਂ ਦੀ ਨੀਂਦਰ ਮੁੱਕ ਗਈ ਆ ਅੱਜ ਵੀ ਰਾਤ ਨੂੰ ਲੇਟਾਂ ਵੇ ਉਹਦੀਆਂ ਬਾਬਾ ਬਾਬਾ ਦੀਆਂ ਬਾਬਾਂ ਆਉਂਦੀਆਂ ਨੇ ਸੋਹਣਿਆ ਮੈਂ ਮਿੱਟੀ ਪਾਉਂਦਾ ਰਿਹਾ ਬੱਚੀ ਨੇ ਵੇਖਿਆ ਬਾਪ ਨੂੰ ਤਰਸ ਨਹੀਂ ਆਇਆ ਬੱਚੀ ਨੇ ਮੇਰੇ ਵੱਲ ਵੇਖ ਕਹਿਣ ਲੱਗੀ ਵੇ ਬਾਬਾ ਮੈਂ ਤੇਰੀ ਬੇਟੀ ਆ ਮੈਂ ਨੀ ਕਹਿੰਦੀ ਮਰੀਨਾ ਬਾਬਾ ਮਾਰ ਕੇ ਜਾਣਾ ਪਰ ਜਾਂਦੀ ਵਾਰੀ ਦੱਸ ਜਾਓ ਮੇਰਾ ਕਸੂਰ ਕੀ ਹੈ ਅੱਜ ਕੀਤੀ ਨਿਵਾਲ ਦਰਸ ਨਹੀਂ ਆਉਂਦਾ ਮੈਂ ਮਿੱਟੀ ਪਾਉਂਦਾ ਰਿਹਾ ਜਿਹੜੇ ਵੇਲੇ ਬੱਚੀ ਦਫਨਾਉਣ ਦੇ ਨੇੜੇ ਆਈ ਬੱਚੀ ਨੇ ਉਸ ਮਾਂ ਵੱਲ ਵੇਖਿਆ ਤੇ ਰੋ ਕੇ ਕਹਿਣ ਲੱਗੀ ਰੱਬਾ ਇਹਨੂੰ ਤੇ ਤਰਸ ਨਹੀਂ ਆਉਂਦਾ ਪਰ ਮੈਂ ਸੁਣਿਆ ਤੇਰਾ ਇੱਕ ਨਬੀ ਆਉਣਾ ਹੈ ਜਿਹਨੇ ਆ ਕੇ ਤੀਆਂ
نو سینے نال لاونے تکی کہن لگی وے اون بالیا وے ذرا جلدی آ جا تیاں مر چلیاں نے ارد کیتی کمنی والیا او بچی دفن ہو گئی نبی لکھدا میرے نبی نعرہ میرے نبی دی تاڑی گلی ہو گئی مسجد نبی دیاں دیواراں پیاں روندیاں نے صحابہ دیاں چیخاں نکل گئیاں صحابہ نے فرمایا دایا چپ کر جا کیوں پیا نبی نو روانہ ہے میرے آقا نے فرمایا دایا ایک واری پھر اس بیٹی دی گل سناؤ جڑی محمدیاں دی گاں کردی ٹر گئی میری سنت سمجھ کے بیٹی نال پیار کر کے جوان کر اودی شادی کر اپنے گھر چنگا ویلا گزارے مندا گزارے فرما میری سنت سمجھ کے تین نال پیار کر قیامت نو جنت وچ محمد دے نال نیڑے ہوے گا جنہ شہادت دی انگلی تے نال دی انگلی ہوندی ہے میرے آقا علیہ السلام نے تیاں نو اونجی جنت دی ٹکٹ بنا دتا اس واسطے صوفی لوگ فرما دے نا کہ جس ویلے تشریف لے آیا او کل عالم دا والی تیاں نو وی عزتاں ملیاں بھر گئے کاسے خالی اے میرے نبی دی رحمت دا فیض ہے سرکار دو عالم دی بیٹی دا فیض ہے جدو لوگ تیاں نو دفن کر دے سن میرے نبی دی بیٹی آؤں دی میرا نبی اٹھ کے کھڑا ہو جانا دسیا تیاں دا پیار کیے اللہ تعالیٰ دی بارگاہ چاخے تے دعائے اللہ میری توڑی حاضری قبول فرمائے بانیان محفل برادر محمد ندی محمد نعیم ندی گھر والے نو اللہ عمر خضری عطا فرمائے برکت عظیم عطا فرمائے کاروبار چ وسعت رزق حلال دی رحمت کو شادہ فرمائے آمین واخر دعوانا الحمدللہ